कहानी का नाम है मोहड़ी ते कहानीकार हैं प्रेम प्रकाश। दिल्ली तो पंजाब वल भजी जाती ट्रेन च बैठे नू मैनू महसूस हो रहा है कि मैं अपने जद्दी कस्बे शाहपुर नू किसी टूने के असर हेठ जा रहा हाँ। कदे कदे अजिही अवस्था च फस के कम करी जाण दी कसर तो मैनू बचपन तो है पर रिटायर होने बाद बद गई है। दिल्ली च 38 वरे रेंद्यां सारियां पुरानियां इमारतां मेरियां देखियां हुईयां ने, फिर भी कदे मन च अचानक घूंका जिहा उठदा है। मैं किसी वीरान खंडर जा बैठदा हाँ, देखदा रहिंदा हाँ सदियां पुरानियां इट्टां, डिगदा चूना, पलस्तर ते किसी पंछी दे उड्डन नाल उड्डी मिट्टी, त्रेड़ां च वसदे कीड़े। मेरे सामने राजियां दे दरबार सजदे ने, फौजां लंघदियां ने, महायुद्ध हुंदे ने, भिक्षु विहारां च चुप बैठे ने, नगरां च उपदेश दिंदे ने, कोई धरती वाउंदा ए, हथ हथ थां ते मुरदे पए ने, चुल्हिआं दी सवाल लभदी ए जां टुट्टे होए मिट्टी दे भांडे। अज सवेरे रिटायर्ड बुढ़िआं दे चंबले इज्जड़ च घूमदिआं सहगल अंबरसरीए ने ऐलान कीता सी बस शरीफपुरे टुर जाणा ए, मिट्टी बुलांदी पई अंबरसर दी। लाहौरीए मोहणे ने हसदिआं आख्या सी लो दिल्ली दे बदमाश भी शरीफपुरे जा के मरना चाहुंदे ने। डाक बाबू शर्मा ने औखिआं हासा रोकदिआं कहा सी ओए तेरे नड़ोए किसी नहीं जाना उत्थे, इत्थे सारी जंज टुक्केगी। डी के पाठक ने उच्ची देनी गाया सी कबरां उड़ीकदियाँ ज्यों पुत्तरां नूं मावां, उन्नू फिटे मूँह लख लाणतां दी दाद मिली सी। पत्रकार जिहदा नाम मैं अक्सर भुल जांदा हाँ ने सड़क ते मरे कुत्ते वल सैनत करदिआं कहा सी नहीं सड़कां उड़ीकदियाँ ज्यों कुत्तिआं। घर आउंदिआं ही पता नहीं क्यों मैनूं फिर उही कसर हो गई सी। मैं पिंड जाण लई बैग तैयार करन लग पिआ सी, नूँह ने टिफिन तैयार कीता सी, अपनी मोई सस वांग मेरियां दवाइयां बैग की जेब च पाईआं सन ते निक्का पुत गड्डी चढ़ा गया सी। दुपहर की रोटी खा के मैं जिहड़ी गोली खाधी है उन्हें मैनूं कुछ निटाल जिहा कर दिता है। दिसदियां जां सोचां च आउंदियां वस्तां सुपनिआं च फिरदियां दिसदियां पईआं ने। निक्का जिहा रेलवे स्टेशन, 2 किलोमीटर का टोटा, पीरां दा तकिया, समाधां, बस अड्डा, शिवाला, दिल्ली दरवाजा, साडा जद्दी घर जिथे ताए दे पुत मुकंदी शाह दा टब्बर रहिंदा है, सब कुछ झोला झोला गडमड हो के सुंगड़ी ते फैली जांदा पिया है। अचानक गोली चलदी है, तेजू दी निम हेठ बैठे हुक्के पींदे किन्ने बंदे मारे जांदे ने। आबादी दा अध संस्कारां दीआं तैयारियां करदा है। मेरी एक बांह ते एक लत ठा देनी डब्बे दी लक्कड़ नाल वजदी है। नाल दीआं सवारियां मैनूं तकदीआं ने जिवें मैनूं मिर्गी दा दौरा पिया होवे। मैं शर्मसार होया बोतल चों पानी पींदा हाँ। हुण अपने पिंड जांदिआं इन्ना डर नहीं लगदा, अगे तां गड्डी च, बस च, राह च, घर च किसी भी वेले अत्तवादी की गोली मार सकती है। मेरे ताए दा पुत्तर शंकर शिवाले च मार दिता सी, सिद्धड़ सी, उन्हूं शिवजी की बचाने वाली शक्ति च विश्वास सी। जल चढ़ाउण गया सी तड़के, खून चढ़ गया सी, सूरज छिपण वाला है। मैं निक्के जे स्टेशन ते उतरदा हाँ, वाकफ टांगे वाले आवाजा मारदे ने पर मैं बैग मोढ़े ते लटकाई टुरी जांदा हाँ। हुण डर तो लुकण लई किसी दे संग दी लोड़ नहीं। अदवाटे सरकड़ियां दे ओहले हो के पेशाब करदा हाँ। चंगी लगदी है आजादी, ये टालियां ते किकरां, मैं एवें उन्हां दे नाल नाल हो के तुरी जांदा हाँ। शंकर पिंड दे मुंडियां ने इस तरह मार दिता सी जिवें दूजे पिंड दा कुत्ता होवे। पाकिस्तान बनन वेले भी एवें बंदे पिंड दे बंदियां नहीं मारे सन, पर उन्हां माड़े दिनां च भी मैं क्यों आउंदा रहा सी पिंड। बंदा जद मरन नेड़े हुंदा है तां अपने जद्दी पिंड नूं क्यों जाणा चाहुंदा है, क्यों चाहुंदा है कि उहदी अर्थी उन्हां गलियां विच लंघे जिथे उह खेडिया सी, उहदा संस्कार उस थां होवे जिथे उहदे पुरखियां दा होया सी। बस अड्डे कोल थां थां हट्टियां बन गईआं ने,
ਇਹ ਤਾਂ ਪਿੰਡ ਜਾ ਕੇ ਹੀ ਪਤਾ ਲੱਗੇਗਾ ਕਿ ਜਿਹੜੇ ਘਰਾਂ ਨੂੰ ਜਿੰਦਰੇ ਮਾਰ ਕੇ ਭੱਜ ਗਏ ਸਨ ਉਹਨਾਂ 'ਚੋਂ ਕਿੰਨੇ ਮੁੜ ਆਏ ਨੇ, ਕੌਣ ਮਕਾਨ ਅਤੇ ਜ਼ਮੀਨ ਵੇਚ ਕੇ ਉੱਜੜ ਹੀ ਗਿਆ ਪੱਕੇ ਤੌਰ 'ਤੇ। ਮੇਰਾ ਦਿਲ ਘਬਰਾ ਗਿਆ ਹੈ। ਮੈਂ ਸ਼ਿਵਾਲੇ ਦੀ ਖੂਹੀ ਤੋਂ ਪਾਣੀ ਲੈ ਕੇ ਗੋਲੀ ਖਾਂਦਾ ਹਾਂ ਕਿ ਮੈਂ ਵੀ ਇੱਥੇ ਮਰਨ ਹੀ ਆਇਆ ਹਾਂ। ਬਿਓ ਮਾਤਾ ਨੇ ਕਿਹਾ ਸੀ ਕੁਝ ਸਵੇਰੇ। ਘਰ 'ਚ ਚਾਹ ਪੀ ਕੇ ਮੈਂ ਉੱਠ ਕੇ ਉਸ ਮੋੜੀ ਵਾਲੀ ਥਾਂ ਨੂੰ ਦੇਖਦਾ ਹਾਂ ਜਿਹੜੀ ਸਾਡੇ ਵੱਡੇ ਵਡੇਰੇ ਬਜ਼ੁਰਗ ਨੇ ਪਿੰਡ ਬੰਨਣ ਵੇਲੇ ਪੁਰੋਹਿਤ ਜੀ ਦੇ ਮੰਤਰ ਉਚਾਰਨ ਨਾਲ ਗੱਡੀ ਸੀ। ਨਗਰ ਖੇੜੇ ਦੀ ਸੁੱਖ ਮੰਗੀ ਸੀ ਜੁੜੇ ਲੋਕਾਂ ਨੇ। ਇਹ ਹੁਣ ਕੁਝ ਨਿੱਕੀਆਂ ਇੱਟਾਂ ਦੀ ਮੱਟੀ ਜਿਹੀ ਚੂਨੇ ਨਾਲ ਲਿਪੀ ਹੋਈ, ਉੱਤੇ 3 ਖਣਾਂ ਦੀ ਛੱਤ ਬਣਾਈ ਹੋਈ ਹੈ ਡਾਟਾਂ ਬੀੜ ਕੇ। ਮੈਂ ਪੌੜੀਆਂ ਚੜ੍ਹਦਾ ਹਾਂ ਅਤੇ ਇੱਟਾਂ ਅਤੇ ਮਿੱਟੀ 'ਚੋਂ ਉਹੋ ਜਿਹੀ ਬਾਸ ਆਉਂਦੀ ਹੈ ਦਿੱਲੀ ਦੇ ਖੰਡਰਾਂ ਵਰਗੀ। ਮੈਂ ਆਖਰੀ ਪੌੜੀ 'ਤੇ ਖਲੋ ਕੇ ਟੁੱਟੇ ਬੂਹੇ ਦੇ ਅੰਦਰ ਝਾਕਦਾ ਹਾਂ ਤਾਂ ਕਿੰਨੇ ਸਾਰੇ ਕਬੂਤਰ ਉੱਡ ਜਾਂਦੇ ਨੇ ਮੇਰੇ ਸਿਰ ਦੇ ਉੱਤੋਂ ਦੀ ਫੜਫੜਾਉਂਦੇ। ਅੰਦਰਲੇ ਹਨੇਰੇ 'ਚ ਸੰਗਲਾਂ ਨਾਲ ਟੰਗੀਆਂ ਕੜਾਹੀਆਂ ਹਿਲਦੀਆਂ ਨੇ। ਕਬੂਤਰ ਹੁਣ ਦਰਵਾਜ਼ੇ ਦੇ ਅੰਦਰਲੇ ਟੰਗਣਿਆਂ 'ਤੇ ਜਾ ਬੈਠੇ ਹੋਣਗੇ। ਮੈਂ ਪੁਰਾਣਾ ਚਬਾਰਾ ਖੋਲ੍ਹ ਕੇ ਆਪਣੇ ਦਾਦੇ ਵਾਲੀ ਆਰਾਮ ਕੁਰਸੀ ਝਾੜ ਕੇ ਜੰਗਲੇ 'ਚ ਡਾਹ ਕੇ ਬਹਿ ਗਿਆ ਹਾਂ। ਦੁਆਲੇ ਦੇਖਦਿਆਂ ਸਿਗਰਟ ਪੀਂਦਿਆਂ ਕਦੇ ਸੁੱਖ ਸੁਆਦ ਦੀ ਤਰੰਗ ਆਉਂਦੀ ਹੈ ਅਤੇ ਕਦੇ ਦੁੱਖ ਦਿਲ ਨੂੰ ਢਾਹੁਣ ਲੱਗ ਪੈਂਦਾ ਹੈ। ਇਹ ਸਾਹਮਣਾ ਦਿੱਲੀ ਦਰਵਾਜ਼ਾ ਢਾਉਣਾ ਹੈ ਕਮੇਟੀ ਨੇ। ਜਦ ਇਹ ਨਹੀਂ ਰਹਿਣਾ ਫਿਰ ਨਾ ਟੰਗਣੇ ਰਹਿਣੇ ਨੇ ਨਾ ਕਬੂਤਰ। ਜਦ ਮੈਂ ਆਇਆ ਸੀ ਹੇਠਾਂ ਲੇਟੇ ਮੁਕੰਦੀ ਦੀ ਹਾਲਤ ਦੇਖ ਨਹੀਂ ਸੀ ਸਕਿਆ। ਕਈ ਵਰੇ ਪਹਿਲਾਂ ਅੱਤਵਾਦੀ ਉਹਨੂੰ ਜੀਪ 'ਚ ਲੱਦ ਕੇ ਲੈ ਗਏ ਸਨ। ਉਦੋਂ ਉਹਦੀ ਉਮਰ ਪੂਰੇ 60 ਸਾਲ ਸੀ। ਉਹਨੂੰ ਸਿਰਫ ਉਸੇ ਉਮਰ ਦੀ ਸੋਝੀ ਸੀ ਔਰ ਸਭ ਕੁਝ ਭੁੱਲ ਗਿਆ ਸੀ। ਹੁਣ ਉਹਦਾ ਦਿਮਾਗ ਅੱਧ ਮਰਿਆ ਪਿਆ ਹੈ, ਸਰੀਰ ਵੀ ਮਰਦਾ ਜਾਂਦਾ ਹੈ। ਉਹਦੇ ਕੋਲੋਂ ਆਪ ਉੱਠ ਨਹੀਂ ਹੁੰਦਾ, ਹੌਲੀ ਹੌਲੀ ਤੁਰਦਾ ਹੈ, ਖੜੀਆਂ ਅੱਖਾਂ ਨਾਲ ਦੇਖਦਾ ਅਤੇ ਭੁਰਭੁਰੇ ਸ਼ਬਦ ਬੋਲਦਾ ਹੈ। ਜਦ ਮੈਂ ਪੌੜੀ ਚੜ੍ਹਨ ਲੱਗਿਆ ਸੀ ਤਾਂ ਉਹਨੇ ਉੱਠਣ ਦੀ ਕੋਸ਼ਿਸ਼ ਕਰਦਿਆਂ ਪੁੱਛਿਆ ਸੀ, ਕਿਸ਼ੂ ਮੈਂ ਤੇਰੇ ਨਾਲ ਆ ਜਾਵਾਂ? ਤਦ ਉਹਦੇ ਸ਼ਰਾਬੀ ਹੋਏ ਪੁੱਤਰ ਮੱਦੀ ਸ਼ਾਹ ਨੇ ਉਹਨੂੰ ਫੜ ਕੇ ਮੰਜੇ 'ਤੇ ਬਾਹ ਦਿੱਤਾ ਸੀ, ਪਰ ਉਹ ਢਿੱਲੇ ਮੰਜੇ ਵਿੱਚ ਫਸ ਗਿਆ ਸੀ। ਮਰਦੇ ਹੋਏ ਜਾਨਵਰ ਵਾਂਗ ਹੱਥ ਪੈਰ ਮਾਰਦਾ ਮਿਆਂਕਦਾ ਰਿਹਾ ਸੀ, ਬੇਵੱਸੀ 'ਚ ਚੁੱਪ ਕਰ ਗਿਆ ਸੀ। ਇਹ ਦੇਖਣ ਮੈਂ ਕਾਹਨੂੰ ਆ ਗਿਆ ਇੱਥੇ? ਮੈਨੂੰ ਪਤਾ ਲੱਗਿਆ ਕਿ ਮੱਦੀ ਬਾਪ ਨੂੰ ਬਾਹਰ ਨਹੀਂ ਜਾਣ ਦਿੰਦਾ। ਉਹ ਮੁਕੰਦੀ ਸ਼ਾਹ ਦਾ ਲਾਡਲਾ ਪੁੱਤਰ ਸੀ, ਪਰ ਹੁਣ ਮੁਕੰਦੀ ਪਾਗਲ ਦਾ ਪੁੱਤਰ ਨਹੀਂ ਅਖਵਾਉਣਾ ਚਾਹੁੰਦਾ। ਮੇਰੇ ਸਾਹਮਣੇ ਤੇਜੂ ਮਿਸਤਰੀ ਦੀ ਨਿੰਮ ਏ, ਜਿੱਥੇ ਅਸੀਂ ਖੇਡਦੇ ਹੁੰਦੇ ਸੀ। ਤੇਜੂ ਦੇ ਪੱਕੇ ਮਕਾਨ ਨੂੰ ਜਿੰਦਰਾ ਵੱਜਿਆ ਹੋਇਆ ਹੈ। ਉਹ ਹਰ 5 ਸਾਲਾਂ ਬਾਅਦ ਮਕਾਨ ਸਵਾਰਨ ਵਲੈਤ ਤੋਂ ਆਉਂਦਾ ਸੀ। ਹੁਣ ਆਉਣ ਜੋਗਾ ਨਹੀਂ ਰਿਹਾ ਅਤੇ ਉਹਦੇ ਪੁੱਤਰਾਂ ਨੂੰ ਲੋੜ ਨਹੀਂ। ਮੈਂ ਛੋਟੇ ਭਾਈ ਦੇ ਘਰ ਰਾਤ ਦਾ ਖਾਣਾ ਖਾ ਰਿਹਾ ਹਾਂ। ਨਿੱਕਾ ਅਤੇ ਉਹਦੀ ਘਰਵਾਲੀ ਦੱਸੀ ਜਾਂਦੇ ਨੇ ਕਿ ਕਿਹੜਾ ਟੱਬਰ ਮੁੜ ਆਇਆ ਅਤੇ ਕਿਹੜਾ ਅੱਧਾ ਮੁੜ ਆਇਆ। ਉਹਦੇ ਜੀ ਦਾ ਨੁਕਸਾਨ ਹੋ ਗਿਆ ਸੀ, ਜੱਟਾਂ ਦੇ ਕਿਹੜੇ ਮੁੰਡੇ ਫੜੇ ਜਾਂ ਮਾਰੇ ਗਏ ਨੇ, ਉਹ ਸਾਰੀਆਂ ਗੱਲਾਂ ਦੱਸੀ ਜਾਂਦੇ ਨੇ। ਪਰ ਮੈਂ ਅੱਕ ਗਿਆ ਹਾਂ। ਮੈਂ ਗੱਲ ਮੋੜ ਕੇ ਦਿੱਲੀ ਦਰਵਾਜ਼ੇ 'ਤੇ ਢਾਹੁਣ ਬਾਰੇ ਪੁੱਛਦਾ ਹਾਂ। ਉਹ ਤਾਂ ਕੱਲ੍ਹ ਨੂੰ ਦੇਖ ਲਈ ਤਮਾਸ਼ਾ, ਢੋਲ ਵੱਜਣਾ, ਡੱਗਾ ਖੜਕਣਾ। ਫਿਰ ਛੋਟਾ ਭਾਈ ਕੇਸ ਦੀਆਂ ਬਾਰੀਕੀਆਂ ਦੱਸਦਾ ਹੈ, ਅੱਧੇ ਲੋਕ ਢਾਹੁਣ ਵਾਲਿਆਂ 'ਚ ਅਤੇ ਅੱਧੇ ਰੋਕਣ ਵਾਲੇ। ਕੇਸ ਕਈ ਸਾਲਾਂ ਤੋਂ ਚੱਲਦਾ, ਹੁਣ ਕੱਲ੍ਹ ਹਾਈਕੋਰਟ ਦਾ ਫੈਸਲਾ ਆਇਆ। ਇੱਥੇ ਸ਼ਾਮਲਾਟ 'ਚ 5 ਹਿੱਸਾ ਆਪਣੇ ਖਾਨਦਾਨ ਦਾ ਹੈ, ਮੈਂ ਉਹਨੂੰ ਦੱਸਦਾ ਹਾਂ। ਕੌਣ ਪੁੱਛਦਾ ਹੁਣ? 5 ਤੀਰਥੀ ਟੋਬੇ ਵਾਲਾ ਸਾਰਾ ਥਾਂ ਜੱਟਾਂ ਨੇ ਧੱਕੇ ਨਾਲ ਮੱਲ ਲਿਆ, ਦੁਕਾਨਾਂ ਪਾ ਲਈਆਂ ਨੇ। ਮੈਨੂੰ ਉਹਦੀ ਇਹ ਐਡੇ ਦੁੱਖ ਦੀ ਗੱਲ ਛੋਟੀ ਲੱਗਦੀ ਹੈ। ਅਸੀਂ ਜਿਉਂਦੇ ਹਾਂ ਕਿ ਇਹ ਕਾਫੀ ਨਹੀਂ? ਮੈਂ ਸੋਚਦਾ ਹਾਂ, ਕਹਿਣ ਨੂੰ ਜੀ ਨਹੀਂ ਕਰਦਾ, ਆਪਣੇ ਸਿਰ 'ਚ ਜੁੱਤੀ ਪੈਂਦੀ ਹੈ। ਗੱਲ ਗਵਾਉਣ ਲਈ ਮੈਂ ਰਾਈਆਂ ਵੇੜੇ ਵਾਲੇ ਬੰਤਾ ਸਿਆਲਕੋਟੀਏ ਬਾਰੇ ਪੁੱਛਦਾ ਹਾਂ। ਉਹ ਪਾਕਿਸਤਾਨ ਨਹੀਂ ਗਿਆ ਹਾਲੇ ਆਪਣਾ ਘਰ ਵੇਖਣ? ਨਹੀਂ, ਕਹਿੰਦਾ ਪਹਿਲਾਂ ਮੈਂ ਅੰਮ੍ਰਿਤਸਰ ਜਾਣਾ ਹੈ ਅੱਖਾਂ ਬਣਵਾਉਣ, ਫਿਰ ਜਾ ਕੇ ਵੇਖਣਾ ਹੈ ਆਪਣਾ ਘਰ। ਸੁਣਿਆ ਸਿਆਲਕੋਟ ਦੀ ਕਮੇਟੀ ਵਾਲੇ ਟੁਹਾਰੇ ਨੇ ਮੇਰਾ ਘਰ। ਸਿਆਲਕੋਟ ਨਾ ਜਾਣਾ ਹੁੰਦਾ ਤਾਂ ਅੱਖਾਂ ਕਾਹਨੂੰ ਬਣਵਾਉਂਦਾ? ਮੈਂ ਕੋਈ ਸੂਈ 'ਚ ਧਾਗਾ ਪਾਉਣਾ ਹੈ? ਨਿੱਕਾ ਦੱਸਦਾ ਹੱਸਦਾ ਹੈ, ਅੱਜ ਦਿੱਲੀ ਦਰਵਾਜ਼ਾ ਢਾਇਆ ਜਾਣਾ ਹੈ, ਸਵੇਰ ਦੇ 8 ਵਜੇ ਨੇ। ਮੈਂ ਆਪਣੇ ਤਾਏ ਦੇ ਘਰ ਪੁਰਾਣੇ ਚੁਬਾਰੇ ਦੇ ਜੰਗਲੇ 'ਚ ਆਰਾਮ ਕੁਰਸੀ 'ਤੇ ਬੈਠਾ ਸਿਗਰਟ ਪੀ ਰਿਹਾ ਹਾਂ।
ਇਸ ਦਰਵਾਜ਼ੇ 'ਚ ਅਸੀਂ ਤਾਸ਼ ਬਲੋਰ ਅਤੇ ਖਰੋਟ ਖੇਡਦੇ ਹੁੰਦੇ ਸੀ। ਬਜ਼ੁਰਗ ਵੀ ਗੱਪਾਂ ਮਾਰਦੇ ਹੁੱਕੇ ਪੀਂਦੇ ਰਹਿੰਦੇ ਸੀ। ਇਸ ਚੁਬਾਰੇ 'ਚ ਲਾਲਟਨ ਬਾਲ ਕੇ ਮੈਂ ਅਤੇ ਮੁਕੰਦੀ ਪੜ੍ਹਦੇ ਹੁੰਦੇ ਸੀ। ਉਹ ਵੱਡੀ ਅਲਮਾਰੀ ਮੁਕੰਦੀ ਦੀ ਹੁੰਦੀ ਸੀ ਅਤੇ ਛੋਟੀ ਮੇਰੀ। ਅਸੀਂ ਕਦੇ ਸਾਹਮਣੇ ਨਿੰਮ 'ਤੇ ਚੜ੍ਹ ਜਾਂਦੇ ਸੀ ਤੇਜੂ ਚਾਚੇ ਦੀਆਂ ਗਾਲਾਂ ਖਾਣ ਨੂੰ। ਉਹਦੇ ਘਰ ਨੂੰ ਲੱਗਿਆ ਜਿੰਦਾ ਮੈਨੂੰ ਤੰਗ ਕਰਦਾ ਹੈ। ਉਹ ਮੇਰੇ ਦਾਦੇ ਦੀ ਬਹੁਤ ਸੇਵਾ ਕਰਦਾ ਹੁੰਦਾ ਸੀ। ਕਦੇ ਕਦੇ ਮੇਰਾ ਦਾਦਾ ਤਾਸ਼ ਦੀ ਖੇਡ ਜਾਂ ਹੁੱਕਾ ਵਿੱਚੇ ਛੱਡ ਕੇ ਅਚਾਨਕ ਉੱਠ ਖਲੋਂਦਾ ਸੀ, ਘੋੜੀ 'ਤੇ ਜੀਨ ਕਸਵਾਉਂਦਾ ਸੀ ਅਤੇ ਪਿਲਕਣ ਵਾਲੇ ਖੂਹ 'ਤੇ ਚਲਿਆ ਜਾਂਦਾ ਸੀ। ਕਦੇ ਕਦੇ ਮੈਂ ਪਿੱਛੇ ਪਿੱਛੇ ਜਾ ਰਲਦਾ ਸੀ। ਉਹ ਚਿੱਟੀ ਦਾੜੀ 'ਤੇ ਹੱਥ ਫੇਰਦਾ ਫਸਲਾਂ ਖਾਲਾਂ ਅਤੇ ਦਰੱਖਤਾਂ ਨੂੰ ਵੇਖਦਾ ਰਹਿੰਦਾ ਸੀ। ਕਦੇ ਮੈਨੂੰ ਦੇਖ ਕੇ ਜਾਂ ਅਣਦੇਖਿਆਂ ਹੀ ਆਖ ਦਿੰਦਾ ਸੀ, ਇੱਥੇ ਇਸ ਸੰਭਾਲੂ ਦੇ ਨੇੜੇ ਸੰਸਕਾਰ ਕਰਿਓ, ਮੇਰਾ ਚਾਰ ਇੱਟਾਂ ਜੋੜ ਦਿਓ, ਜਿੱਥੇ ਪਿਲਕਣ ਦੀ ਛਾਂ ਆ ਜਾਇਆ ਕਰੂ ਦਿਨ ਢਲਦੇ ਨੂੰ। ਮੈਂ ਹੈਰਾਨ ਹੋ ਕੇ ਸੋਚਦਾ ਸੀ ਕਿ ਮਰੇ ਬੰਦੇ ਨੂੰ ਇਸ ਗੱਲ ਦਾ ਕੀ ਦੁੱਖ ਸੁੱਖ ਕਿ ਉਹਨੂੰ ਕਿੱਥੇ ਫੂਕਿਆ ਜਾਂਦਾ ਹੈ। ਉਹਦੀ ਸੁਆਹ 'ਤੇ ਲੱਗੀਆਂ ਚਾਰ ਇੱਟਾਂ 'ਤੇ ਛਾਂ ਆਉਣ ਦਾ ਉਹਨੂੰ ਕੀ ਠੰਡ ਪੈਣੀ ਸੀ। ਮੈਜਿਸਟ੍ਰੇਟ ਅਤੇ ਪੁਲਿਸ ਗਰਦ ਆ ਗਈ ਹੈ। ਲੋਕ ਤਮਾਸ਼ਾ ਵੇਖਣ ਛੱਤਾਂ 'ਤੇ ਖਲੋ ਗਏ ਨੇ। ਦਰਵਾਜ਼ਾ ਢਾਉਣਾ ਸ਼ੁਰੂ ਹੋ ਗਿਆ ਹੈ। ਟਰਾਲੀਆਂ ਮਲਬਾ ਢੋ ਢੋ ਕੇ ਸ਼ਿਵਾਲੇ ਦੇ ਮਗਰਲੇ ਟੋਏ ਭਰੀ ਜਾਂਦੀਆਂ ਨੇ। ਪ੍ਰਧਾਨ ਹੁਕਮ ਦੇਈ ਜਾਂਦਾ ਹੈ ਅਤੇ 8 ਹੱਥ ਚੌੜੀ ਕੰਧ ਵਿੱਚੋਂ 6 ਹੱਥ ਫੇਰ ਵਾਲਾ ਪਿੱਪਲ ਨੰਗਾ ਹੋਈ ਜਾਂਦਾ ਹੈ। ਉਹਦੀਆਂ ਟਾਹਣੀਆਂ ਪੱਤੇ ਘੱਟ ਵੱਧ ਹੀ ਦਿਸਦੇ ਨੇ। ਅਸ਼ਟਾਵਕਾਰ ਜਿਹਾ ਉਹਦਾ ਵਜੂਦ ਅੰਦਰੇ ਅੰਦਰ ਫੈਲਿਆ ਰਿਹਾ ਹੈ। ਜੜ੍ਹਾਂ ਨੇ ਇੱਟਾਂ ਨੂੰ ਅਤੇ ਇੱਟਾਂ ਨੇ ਜੜ੍ਹਾਂ ਨੂੰ ਵਲਿਆ ਹੋਇਆ ਹੈ। ਕਦੇ ਵੱਡੀ ਟਿੱਗ ਡਿੱਗਦੀ ਹੈ ਤਾਂ ਧੂੜ ਮੇਰੇ ਤੱਕ ਆ ਜਾਂਦੀ ਹੈ, ਜਿਹਦੀ ਹਮਕ ਇਹੋ ਜਿਹੀ ਹੈ ਜਿਹੋ ਜਿਹੀ ਸਾਡੀਆਂ ਪੌੜੀਆਂ 'ਚ ਜਾਂ ਮੋੜੀ ਦੇ ਉੱਤੇ ਪਈ ਡਾਟ ਵਾਲੀਆਂ ਛੱਤ ਹੇਠ ਆਉਂਦੀ ਹੈ ਜਾਂ ਕਬੂਤਰਾਂ ਵਾਲੇ ਚੁਬਾਰੇ ਵਿੱਚੋਂ। ਡਿਊਟੀ ਮੈਜਿਸਟ੍ਰੇਟ ਅਤੇ ਹੋਰ ਸਰਕਾਰੀ ਅਮਲਾ ਚਲਿਆ ਗਿਆ ਹੈ। ਪ੍ਰਧਾਨ ਦਰਵਾਜ਼ੇ ਦੇ ਖੜ੍ਹੇ ਹਿੱਸੇ 'ਚੋਂ ਮੰਗਤਿਆਂ ਨੂੰ ਭਜਾਉਣ ਲਈ ਉਹਨਾਂ ਦੇ ਭਾਂਡੇ ਟਿੰਡੇ ਅਤੇ ਗੋਦੜੇ ਬਾਹਰ ਸੁਟਵਾ ਰਿਹਾ ਹੈ। ਉਹ ਗਾਲਾਂ ਕੱਢਦੇ ਅਤੇ ਦੁਰਅਸੀਸਾਂ ਦਿੰਦੇ ਅੱਡੇ ਵੱਲ ਟੁਰੀ ਜਾਂਦੇ ਨੇ। ਦਰਬਾਨ ਵਾਲੀ ਕੋਠੜੀ ਵਿੱਚੋਂ ਜਿਹੜੇ ਗੋਦੜੇ ਕੱਢ ਕੇ ਸਾਡੇ ਘਰ ਦੇ ਅੱਗੇ ਵਾਲੇ ਚੌਂਤਰੇ 'ਤੇ ਰੱਖੇ ਨੇ, ਉਹਨਾਂ ਵਿੱਚੋਂ ਜਿਉਂਦਾ ਬੰਦਾ ਲੱਭਿਆ ਹੈ। ਗੋਰੇ ਰੰਗ ਦੇ ਉਸ ਬੰਦੇ ਦੇ ਕਈ ਦਿਨਾਂ ਦੀ ਵਧੀ ਹੋਈ ਦਾੜ੍ਹੀ ਹੈ, ਐਨਕ ਲੱਗੀ ਹੋਈ ਹੈ। ਉਹ ਪਾਣੀ ਪੀਣ ਤੋਂ ਇਨਕਾਰੀ ਹੈ, ਉਹਨੂੰ ਉਡੀਕ ਕੇ ਛੇਤੀ ਮੁੱਕ ਜਾਣ ਦੀ। ਮੈਂ ਉਹਨੂੰ ਦੇਖਣ ਲਈ ਲੋਕਾਂ ਦੀ ਭੀੜ 'ਚ ਸ਼ਾਮਲ ਹੋ ਗਿਆ ਹਾਂ। ਸਾਰਾ ਕੰਮ ਰੁਕ ਗਿਆ ਹੈ। ਮੇਰੀ ਭਾਬੀ ਨੇ ਚੌਂਤਰਾ ਗਊ ਦੇ ਗੋਹੇ ਨਾਲ ਲਿਪ ਦਿੱਤਾ ਹੈ। ਮਰਦਾਂ ਨੇ ਉਹਦੇ ਗੰਦੇ ਕੱਪੜੇ ਲਾ ਕੇ ਪਵਿੱਤਰ ਥਾਂ 'ਤੇ ਲਿਟਾ ਦਿੱਤਾ ਹੈ। ਦੇਵਾ ਬੱਤੀ ਕੀਤੀ ਹੈ, ਵਿਸ਼ਨੂੰ ਪੁਰੋਹਿਤ ਗੀਤਾ ਸੁਣਾ ਰਿਹਾ ਹੈ। ਲੋਕ ਉਹਦੀ ਪਛਾਣ ਕੱਢਦੇ ਪਏ ਨੇ। ਬਿੱਲਾਂ ਵਾਲੀ ਛੱਪੜੀ ਵਾਲਾ ਸਾਧੂ ਰਾਮ ਹਕੀਮ ਦੱਸਦਾ ਹੈ ਕਿ ਇਹ ਤਾਂ ਜਗਤ ਰਾਮ ਹੈ, ਉਹਦੇ ਕੋਲ ਦਵਾਈਆਂ ਕੁੱਟਦਾ ਛਾਣਦਾ ਰਿਹਾ ਹੈ। ਉਹਦੇ ਦੋ ਪੁੱਤਰ ਲੁਧਿਆਣੇ ਵਕੀਲ ਨੇ, ਪਰ ਇਹ ਕਹਿੰਦਾ ਹੁੰਦਾ ਸੀ ਕਿ ਨੂੰਹਾਂ ਪੁੱਤਰਾਂ ਦਾ ਦਿੱਤਾ ਨਹੀਂ ਖਾਣਾ, ਉਹਨਾਂ ਦੇ ਘਰ ਨਹੀਂ ਮਰਨਾ। ਗੀਤਾ ਦਾ ਪਾਠ ਮੁੱਕ ਗਿਆ ਹੈ। ਭਾਬੀ ਨੇ ਕਫਨ ਪਾ ਦਿੱਤਾ ਹੈ। ਲੱਗਦਾ ਹੈ ਕਿ ਮੈਂ ਉਹਨੂੰ ਦੇਖਿਆ ਕਿਤੇ, ਇਸ ਜਾਂ ਕਿਸੇ ਹੋਰ ਸਕੂਲ 'ਚ। ਕਿਸੇ ਨੇ ਬਰਫ਼ ਦੀਆਂ ਸਿੱਲੀਆਂ ਮੰਗਵਾ ਲਈਆਂ ਨੇ, ਗਰਮੀ ਵੱਧ ਗਈ ਹੈ। ਬਾਬਾ ਜੋਗਾ ਉਹਨੂੰ ਸੂਦਾਂ ਦੇ ਮੁੰਡੇ ਵਜੋਂ ਸਿਆਣਦਾ ਹੈ, ਜਿਹੜੇ ਹੱਲਿਆਂ ਤੋਂ ਪਹਿਲਾਂ ਹੀ ਇੱਥੋਂ ਚਲੇ ਗਏ ਸਨ। ਮਰਨ ਵਾਲੇ ਦਾ ਕੋਈ ਵਾਰਸ ਨਹੀਂ ਆਇਆ। ਸੰਸਕਾਰ ਦੀ ਤਿਆਰੀ ਹੋਣ ਲੱਗ ਪਈ ਹੈ। ਰਘੂ ਪਾਂਧਾ ਆ ਗਿਆ ਹੈ, ਸੀੜੀ ਬਣਦੀ ਪਈ ਹੈ, ਹਰੇਕ ਵਸਤ ਆਪੇ ਆ ਜੁੜੀ ਹੈ। ਬੁੱਢੇ ਕਿਸੇ ਦੇ ਇੰਝ ਲਾਵਾਰਸ ਮਰਨ ਵਾਲਿਆਂ ਦੀਆਂ ਗੱਲਾਂ ਕਰਦੇ ਪਏ ਨੇ। ਜਨਾਨੀਆਂ ਰੋਂਦੀਆਂ ਹੱਸਦੀਆਂ ਅਤੇ ਮਸ਼ਕਰੀਆਂ ਕਰਦੀਆਂ ਨੇ। ਲਾਸ਼ ਦੁਆਲੇ ਖਲੋਤੇ ਨਾਈ ਧੋਈ ਕਰਾ ਚੁੱਕੇ ਮਰਦਾਂ ਨੂੰ ਵਾਰ ਵਾਰ ਕਹਿੰਦੀਆਂ ਨੇ, ਹੁਣ ਲੈ ਚੱਲੋ ਭਾਈ, ਦਿਨ ਤਾਂ ਚੱਲਿਆ। ਪ੍ਰਧਾਨ ਨੂੰ ਇਹਦੇ ਨਾਲ ਦਰਵਾਜ਼ਾ ਢਾਉਣ ਦਾ ਕੰਮ ਮੁਕਾਉਣ ਦੀ ਵੀ ਕਾਹਲ ਹੈ। ਉਹ ਬੰਦਿਆਂ ਨੂੰ ਕੰਮ ਚਾਲੂ ਰੱਖਣ ਲਈ ਵੀ ਘੂਰੀ ਜਾਂਦਾ ਹੈ ਅਤੇ ਕਦੇ ਮੇਰੇ ਕੋਲ ਆ ਕੇ ਆਖ ਜਾਂਦਾ ਹੈ, ਇਸ ਕੌਮ ਦਾ ਕੀ ਬਣੂ ਬਾਬੂ ਕਿਸ਼ਨ ਲਾਲ, ਲੋਕ ਚੰਦ 'ਤੇ ਚੜ੍ਹ ਗਏ। ਚੱਕੋ ਚੱਕੀ ਹੋ ਚੱਲੀ ਹੈ। ਚੱਕਣ ਵਾਲੇ ਚਾਰ ਜਵਾਨ ਕਾਨੀ ਮੁਸ਼ਕੜੀਆਂ ਹੱਸਦੇ ਨੇ। ਕਿੰਨੇ ਲੋਕ ਮਗਰ ਤੁਰੇ ਨੇ, ਜਿਵੇਂ ਜਰਗ ਦੇ ਮੇਲੇ ਚੱਲੇ ਹੋਣ। ਇੰਨੇ ਬੰਦੇ ਤਾਂ ਨੰਬਰਦਾਰਾਂ ਦੇ ਬੁੜੇ ਮਗਰ ਵੀ ਨਹੀਂ ਸਨ ਤੁਰੇ। ਤਿੰਨ ਮੋੜਾਂ 'ਤੇ ਪਿੰਡ ਛੁਡਾਈ ਹੁੰਦੀ ਹੈ।
ਪਹਿਲਾਂ ਗੁਰਦੁਆਰੇ ਅਤੇ ਫਿਰ ਮੰਦਰ ਮੂਹਰੇ ਸਿਰ ਨੀਵਾਂ ਕੀਤਾ ਜਾਂਦਾ ਹੈ। ਤੀਜਾ ਮੋੜ ਮੁੜਦਿਆਂ ਹੀ ਮੇਰਾ ਭਾਈ ਮੇਰੇ ਨੇੜੇ ਹੋ ਕੇ ਹੋਲੀ ਦੇ ਨਹੀਂ ਪੁੱਛਦਾ, ਵੀਰ ਜੇ ਕਹੇ ਤਾਂ ਨੀਰੇ ਵਾਲਾ ਖੋਲਾ ਵੇਚ ਦੇਈਏ, ਚੰਗੀ ਰਕਮ ਮਿਲਦੀ ਹੈ। ਸੋਚੂੰਗਾ, ਆਖ ਕੇ ਮੈਂ ਅੱਗੇ ਜਾਂਦੇ ਆਪਣੇ ਜਮਾਤੀ ਤਿਲਕੂ ਗੋਸਾਈ ਦੇ ਮੋਢੇ 'ਤੇ ਹੱਥ ਰੱਖ ਕੇ ਪੁੱਛਦਾ, ਕੀ ਕਰਦਾ ਅੱਜ ਕੱਲ੍ਹ? ਪਟਿਆਲੇ ਜੋਤਿਸ਼ ਕਰਿਆਲਾ, ਤੂੰ ਸੁਣਾ, ਇੱਥੇ ਜ਼ਮੀਨ ਵੇਚਣ ਆਇਆ ਜਾਂ ਉਈ ਗ੍ਰਹਿ ਧੱਕ ਲਿਆਏ ਨੇ? ਆਖ ਕੇ ਉਹ ਮੁਸਕਰਾਉਂਦਾ ਹੈ ਅਤੇ ਚਾਰ ਕਰਾਹਾਂ ਦੇ ਮੋਢਿਆਂ 'ਤੇ ਸਵਾਰ ਹੋ ਕੇ ਜਾਣ ਵਾਲੇ ਵੱਲ ਇਸ਼ਾਰਾ ਕਰਦਾ ਹੈ। ਇਹ ਆਪਣੀ ਮਰਜ਼ੀ ਨਾਲ ਥੋੜ੍ਹੇ ਆਇਆ ਇੱਥੇ, ਇਹਨੂੰ ਗ੍ਰਹਿ ਖਿੱਚ ਲਿਆਏ ਨੇ। ਇਹ ਕੋਠੜੀ ਸੈਂਕੜੇ ਸਾਲ ਪਹਿਲਾਂ ਇਹਦੇ ਅੰਤਮ ਸਾਹ ਲੈਣ ਨੂੰ ਬਣਾਈ ਗਈ ਸੀ। ਆਪਾਂ ਵੀ ਇੱਥੇ ਹੀ ਆਉਣਾ ਸਮੇਂ ਸਿਰ। ਉਹ ਹੱਸਦਾ ਹੈ, ਆਤਮਾ ਦਾ ਆਨੰਦ ਪਾਰ ਬ੍ਰਹਮ 'ਚ ਲੀਨ ਹੋਣਾ। ਤੂੰ ਕੀ ਜਾਣੇ ਖੱਤਰੀ ਪੁੱਤਰਮ, ਜਿਵੇਂ ਬੰਦੇ ਦੀ ਕੁੰਡਲੀ ਹੁੰਦੀ ਹੈ ਉਵੇਂ ਘਰਾਂ ਸਥਾਨਾਂ ਪਿੰਡਾਂ ਸ਼ਹਿਰਾਂ ਦੀਆਂ ਵੀ ਕੁੰਡਲੀਆਂ ਹੁੰਦੀਆਂ ਨੇ। ਪਤਾ ਨਹੀਂ ਕਿਹੜਾ ਗ੍ਰਹਿ ਖਿੱਚ ਕੇ ਕਿੱਥੇ ਲੈ ਜਾਂਦਾ ਬੰਦੇ ਨੂੰ। ਕੁਛ ਮਿੱਟੀ ਖਿੱਚਦੀ ਹੈ ਅਤੇ ਕੁਛ ਗ੍ਰਹਿ ਧੱਕਦੇ ਨੇ। ਸ਼ਮਸ਼ਾਨ ਘਾਟ 'ਚ ਬਹੁਤ ਭੀੜ ਹੈ, ਹਰ ਸ਼ੈ ਤਿਆਰ ਪਈ ਹੈ। ਲਾਖਾ ਭੰਗੀ ਚਾਕੂ ਨਾਲ ਰੱਸੀਆਂ ਕੱਟਦਾ ਹੈ, ਰਘੂਪਨ ਦਾ ਸਾਰੀਆਂ ਧਾਰਮਿਕ ਰੀਤਾਂ ਨਿਭਾਉਂਦਾ ਹੈ। ਅਨਾਥ ਆਸ਼ਰਮ ਦਾ ਬ੍ਰਹਮਚਾਰੀ ਜਿਹਨੇ ਕਦੇ ਆਪਣਾ ਬਾਪ ਨਹੀਂ ਦੇਖਿਆ, ਲਾਂਬੂ ਲਾਉਂਦਾ ਹੈ, ਕਪਾਲ ਕਿਰਿਆ ਕਰਕੇ ਬਾਂਸ ਵਗਾਹ ਮਾਰਦਾ ਹੈ ਮੁਰਦੇ ਦੇ ਉੱਤੋਂ ਦੀ। ਰਘੂਪਨ ਦਾ ਮਰਨ ਵਾਲੇ ਦੇ ਨਕਲੀ ਪੁੱਤਰ ਬ੍ਰਹਮਚਾਰੀ ਨੂੰ ਬਹਾ ਕੇ ਆਖਰੀ ਪਿੰਡ ਉਹਦੇ ਹੱਥਾਂ 'ਤੇ ਧਰ ਕੇ ਜਗਤ ਰਾਮੇ, ਅਨਾਮ ਗੋਤਰੇ, ਅਨਾਮ ਪਿੱਤਰੇ, ਅਨਾਮ ਸਥਾਨੇ ਆ ਕੇ ਪਿੰਡ ਛੁਡਾ ਦਿੰਦਾ ਹੈ। ਲੋਕ ਮੁੜਨ ਤੋਂ ਪਹਿਲਾਂ ਰਘੂਪਨ ਦੇ ਤੋਂ ਫੁੱਲ ਚੁਗਨ ਅਤੇ ਕਿਰਿਆ ਕਰਨ ਦੀ ਤਿੱਥ ਸੁਣਨ ਲਈ ਬੈਠਦੇ ਨੇ ਤਾਂ ਤਿੰਨ ਚਾਰ ਕਾਰਾਂ ਆ ਜਾਂਦੀਆਂ ਨੇ। ਉਹ ਮਰਨ ਵਾਲੇ ਦੇ ਪੁੱਤ ਪੋਤੇ ਅਤੇ ਸਾਖ ਨੇ। ਚੁੱਪ ਬੈਠੀਆਂ ਜਨਾਨੀਆਂ ਖਲੋ ਕੇ ਉਹਨਾਂ ਵੱਲ ਮੂੰਹ ਕਰਕੇ ਕਿਰਨੇ ਪਾਉਣ ਲੱਗ ਪੈਂਦੀਆਂ ਨੇ, ਜਿਵੇਂ ਉਹ ਮਰਨ ਵਾਲੇ ਨੂੰ ਨਹੀਂ ਉਹਦੇ ਵਾਰਸਾਂ ਨੂੰ ਰੋਂਦੀਆਂ ਨੇ। ਕਈ ਬੁੱਢੀਆਂ ਉਹਨਾਂ ਸੋਹਣੇ ਕੱਪੜੇ ਵਾਲੀਆਂ ਦੀਆਂ ਕੋਹਣੀਆਂ ਫੜ ਫੜ ਪੁੱਛਦੀਆਂ ਨੇ, ਕਿਉਂ ਭਾਈ ਇਹ ਤੁਹਾਡਾ ਬਾਪ ਤਾਂ? ਉਹ ਚੁੱਪ ਨੇ ਸਾਰੇ, ਹੱਥ ਜੋੜੀ ਖਲੋਤੇ ਨੇ। ਵੱਡਾ ਨੋਟਾਂ ਦੀਆਂ ਥੱਬੀਆਂ ਲਈ ਫਿਰਦਾ ਕਿਸੇ ਨੂੰ ਵੀ ਫੜਾਉਣ ਲਈ। ਇੰਨੇ ਮੇਲੇ 'ਚ ਕੁਝ ਪਤਾ ਨਹੀਂ ਚੱਲਦਾ ਕਿ ਕੀ ਹੋਇਆ ਹੈ, ਕਿੰਨੇ ਕੀ ਕੀਤਾ ਹੈ। ਸਭ ਨਹਾ ਧੋ ਕੇ ਮੁੜੇ ਜਾਂਦੇ ਨੇ। ਸਭ ਤੋਂ ਪਹਿਲਾਂ ਰਘੂਪਨ ਦਾ ਲੰਘਦਾ ਹੈ, ਜਿਹਨੇ ਕਿਸੇ ਤੋਂ ਕੁਝ ਵੀ ਲਏ ਬਿਨਾਂ ਇਹ ਕਾਰਜ ਜੀਵਨ ਭਰ ਨਿਭਾਉਣ ਦਾ ਸੰਕਲਪ ਕੀਤਾ ਹੋਇਆ ਹੈ। ਉਹ ਮਸਤੀ 'ਚ ਟੁਰਦਾ ਹੈ, ਕਿਸੇ ਦੀ ਗੱਡੀ 'ਚ ਨਹੀਂ ਬਹਿੰਦਾ। ਚਾਨਣੀ ਰਾਤ ਹੈ, ਪ੍ਰਧਾਨ ਨੇ ਦਰਵਾਜ਼ਾ ਪੂਰਾ ਢੋਆ ਲਿਆ ਹੈ, ਵਿੱਚੋਂ ਸੱਪ ਨਿਕਲੇ ਨੇ। ਸਕੂਲ ਵੇਲੇ ਦੇਖੇ ਸੱਪਾਂ ਦੀਆਂ ਗੱਲਾਂ ਦੱਸਣ ਮੁਕੰਦੀ ਮੇਰੇ ਕੋਲ ਆਉਣ ਨੂੰ ਤਰਲੇ ਲੈਂਦਾ ਹੈ, ਉੱਤੋਂ ਪੌੜੀਆਂ ਨਹੀਂ ਚੜਿਆ ਜਾਂਦਾ। ਅਖੀਰ ਮੇਰਾ ਛੋਟਾ ਭਰਾ ਆ ਕੇ ਜ਼ਮੀਨ ਦੇ ਵਧੇ ਭਾਅ ਦੱਸਦਾ ਹੈ। ਮੈਂ ਸੁਣਦਾ ਹਾਂ ਪਰ ਜਿਵੇਂ ਮੇਰੀ ਦਿਲਚਸਪੀ ਪਲੋ ਪਲ ਘੱਟਦੀ ਜਾਂਦੀ ਹੈ। ਛੋਟਾ ਭਾਈ ਅਖੀਰ 'ਚ ਪੁੱਛਦਾ ਹੈ, ਫਿਰ ਵੀਰ ਨੀਰੇ ਵਾਲਾ ਖੋਲਾ? ਮੈਂ ਨੀਂਦ ਦਾ ਬਹਾਨਾ ਕਰਦਾ ਰਹਿੰਦਾ ਹਾਂ ਕਿ ਸਵੇਰੇ ਜਾਣ ਤੋਂ ਪਹਿਲਾਂ ਦੱਸਾਂਗਾ। ਉਹ ਚੁੱਪ ਹੈ, ਮੁਕੰਦੀ ਮੈਨੂੰ ਆਵਾਜ਼ਾਂ ਮਾਰੀ ਜਾਂਦਾ ਹੈ, ਕਿਸ਼ੂ ਕਿਸ਼ੂ ਕਿਸ਼ੂ। ਮੈਨੂੰ ਲੱਗਦਾ ਉਹ ਆਵਾਜ਼ਾਂ ਮੋੜੀ ਵਾਲੀ ਡਾਟਾਂ ਵਾਲੀ ਛੱਤ ਹੇਠੋਂ, ਪੌੜੀਆਂ ਵਿੱਚੋਂ, ਕਬੂਤਰਾਂ ਦੇ ਟੰਗਣਿਆਂ 'ਚੋਂ ਅਤੇ ਢੱਠੇ ਦਿੱਲੀ ਦਰਵਾਜ਼ੇ ਵਿੱਚੋਂ ਆ ਰਹੀਆਂ ਨੇ, ਜਿੱਥੇ ਵਾਰ ਵਾਰ ਰਘੂਪਨ ਦਾ ਦੇ ਉਚਾਰੇ ਮੰਤਰਾਂ ਦੇ ਬੋਲ ਸੁਣੀਂਦੇ ਨੇ, ਅਨਾਮ ਗੋਤਰੇ, ਅਨਾਮ ਪਿੱਤਰੇ, ਅਨਾਮ ਸਥਾਨੇ। ਮੈਨੂੰ ਪਤਾ ਕਿ ਇਸ ਦਰਵਾਜ਼ੇ ਨੇ ਕਿਸੇ ਦਿਨ ਆਪ ਹੀ ਡਿੱਗ ਪੈਣਾ ਸੀ, ਮਲਬੇ ਹੇਠ ਪਤਾ ਨਹੀਂ ਕਿੰਨੇ ਜੀ ਮਿੱਧੇ ਜਾਣੇ ਸਨ। ਫਿਰ ਵੀ ਮੇਰਾ ਦਿਲ ਕਰਦਾ ਹੈ ਕਿ ਪ੍ਰਧਾਨ ਨੂੰ ਆਖਾਂ, ਕੋਈ ਇੱਕ ਤਾਂ ਨਿਸ਼ਾਨੀ ਰੱਖ ਲਓ ਆਪਣੇ ਪੁਰਖਿਆਂ ਦੀ, ਭਾਵੇਂ ਉਹ ਸਾਡੇ ਜਾਤੀ ਗੋਤੀ ਹੋਣ ਜਾਂ ਨਾ ਹੋਣ। ਸਵੇਰੇ ਛੋਟਾ ਭਾਈ ਮੈਨੂੰ ਗੱਡੀ ਚੜ੍ਹਾਉਣ ਆਉਂਦਾ ਹੈ, ਉਹ ਝਿਜਕਦਾ ਹੋਇਆ ਫਿਰ ਉਹੀ ਸਵਾਲ ਪੁੱਛਦਾ ਹੈ। ਮੈਂ ਗੱਡੀ 'ਚ ਬੈਠਾ ਉਹਨੂੰ ਪਲੇਟਫਾਰਮ 'ਤੇ ਖੜ੍ਹੇ ਨੂੰ ਦੱਸਦਾ ਹਾਂ, ਇਹ ਪਿੰਡ ਆਪਣੇ ਬਜ਼ੁਰਗਾਂ ਨੇ ਵਸਾਇਆ ਸੀ, ਹੁਣ ਇੱਥੇ ਮੇਰੀ ਜ਼ਮੀਨ ਨਹੀਂ ਰਹੀ, ਇਹ ਖੋਲਾ ਰੱਖ ਕੇ ਮੈਂ ਕੀ ਕਰਨਾ, ਤੂੰ ਸਾਂਭ ਲੈ, ਮੈਂ ਲਿਖ ਕੇ ਭੇਜ ਦਿਆਂਗਾ ਮੁਖਤਾਰਨਾਮਾ, ਪਰ ਮੈਂ ਵੇਚਣਾ ਨਹੀਂ। ਮੇਰੇ ਬੋਲਦਿਆਂ ਗੱਡੀ ਟੁਰ ਪਈ ਹੈ। ਮੈਨੂੰ ਲੱਗਦਾ ਜਿਵੇਂ ਇਸ ਵਾਰ ਮੇਰੇ ਸਾਰੇ ਮੋਹ ਟੁੱਟ ਗਏ ਨੇ, ਇਸ ਕਸਬੇ ਨਾਲ, ਘਰਾਂ ਨਾਲ, ਗਲੀਆਂ ਨਾਲ, ਧਰਤੀ 'ਤੇ ਖੋਲਿਆਂ ਨਾਲ, ਉਹਦੇ ਨਾਲ ਵੀ ਜਿਹਨੂੰ ਖੂਨ ਦਾ ਰਿਸ਼ਤਾ ਆਖਦੇ ਨੇ। ਪਰ ਮੈਨੂੰ ਇਹ ਸਮਝ ਨਹੀਂ ਪੈਂਦੀ ਕਿ ਖੋਲਾ ਨਾ ਵੇਚਣ ਦੀ ਘੁੰਡੀ ਪਾਉਣ ਦੀ ਮੈਨੂੰ ਕੀ ਲੋੜ ਪਈ ਸੀ।